अस्सलाम वालेकुम रहमतुल्लाहि व बरकातहू जी। तो नाज़रीन कड़वा साहित्य प्रोग्राम दे विच अज दोबारा हाजिर होए हैं। अज दे मेरे मेहमान ने खुसूसी अजमल ताजराम चौधरी नवीद हुसैन बड़ाई साहब जो कि मेरे नाल मौजूद ने, इस तरह साढ़े सीनियर तजरियाकार सर जहीर भट्ट साहब भी मेरे नाल मौजूद ने। अज इंशाल्लाह गुफ्तगू होवेगी अजमल ताजरां दे हकूक दे हवाले नाल कि ताजरां नूं किस किस चीज़ की सहूलत मुहैया की गई है। चौधरी नवीद हुसैन जिहड़े अजमल ताजरां ने इन्हां दी तरफों अज वाजिया जरा सा बैठे ने साड़ी स्क्रीन देखते हो पंजाबी न्यूज़ के चैनल उतों इस तो पहला के रिक्वेस्ट सा प्रोग्राम शुरू होने तो पहला कि साढ़े जरा यूट्यूब चैनल उन्होंने सबसक्राइब करो, लाइक करो, कमेंट करो ताकि साढ़िया जितनी भी वीडियो आवन उन्होंने तुहाड़े तक रसाई हो सके। अस्सलाम वालेकुम भाई जान। वालेकुम सलाम। क्या हाल है भाई जी? ठीक ठाक अलहमदुलिल्लाह। की हाल सर तुहाड़ा? तुसीं ठीक ठाक अलहमदुलिल्लाह। इस तरह ही हम अभी प्रोग्राम का आगाज करने हैं। अच्छा सर, कुछ दिन पहला जोड़ा मंगवाल के तरक्याती कामों के हवाले ना इस टाइम बहुत ही जोरों शोर गलत जारी ने, बहस मुपासे हो रहे हैं कि फलाना काम जोड़ा वो ठीक है फलाना नहीं। तो इस तरह एक प्रोग्राम के गल हुई है कि मेन बाजार के पानी जोड़ा वो टैफटैल की वजह तो नहीं खड़िया होया, जिस वजह तो अब प्रोग्राम जोड़ा सूँ करना पाया। तो इस दिना तुम साढ़े को हाजिर हुए, मेहरबानी थोड़ी तो अपना खुशी टाइम कट के सू वक्त भी दिता, तो यह मैं थोड़ा शुक्रिया भी अदा करना वा। तो इस दिना जरा गुफ्तगू शुरू करने कि की मौकफ है कि तुम की आखते कि वह पानी जोड़ा है टैफटैल की वजह तो नहीं खड़ा होया कि वह जोड़ा पहला का वीडियो जी अपलोड की गई है, इस हवाले में तुम की भी आखते हो दसो जरा सर। बिस्मिल्लाह रहमान रहीम। अस्सलाम वालेकुम। मैं सारे दोस्तों भाइयों ताजरों वेलकम करना, तो साफी बराबरी जी उन्होंने मैं वेलकम उस तरीके करना कि जे तरीके किया जाता है तुम्हें सारे पता साफी बरादरी की मैं कि इज्जत करना। तो वाजे साहब तुम छोटे भाई हो, तुम बड़ी इज्जत बख्शी है मैंने इतने बुला के अपने स्टूडियो में। तो उस हवाले न मैं गल करनी चाहना वा कि पोस्ट जी टफ टैल के हवाले कि पानी खलोता है, तो टफ टैल लगी है चौधरी मोहन साहब चौधरी परवेल साहब ने मेहरबानी की। असं जिस टाइम अंजमन ताजरान का इलैक्शन विन किया उस बाद चौधरी रफान अकबर की सरबराई में चौधरी बरादरान को गए हैं। चौधरी बरादरान ने अस अपने लैटर पैड के पंफलट के जोड़े भी मनसूबे लिख के खड़े ने उन्होंने मेन जरा टफ टैल का, इस तो अलावा गहरे बोर सन, वाटर फिल्ट्रेशन प्लांट से, और भी काफ़ी सारिया चीज़ा सन, फिर तूाल मैं दसना। जिस टाइम टफ टैल असं लवाईए उस तो पहला बाजार के चकरी चौक से डिंगे चौक में असगर बट वाला मेन गोशाला गले में कोई हाल नहीं होता, मैं आप उतु ही गुजरना, सारी जिंदगी मेरी उत्थे ही गुजरी है, सारी दुनिया इस चीज़ को जान रही है कि मैं रिहायशी मेरी उत्थे ही है। मैं वेखिया उतों के बंदे जड़े ने टन लाए के बारों बार चले जाते सन उस मेन चौक में नहीं सर आते। मैं जरूरत समझी, मैं पहली मीयत में चौधरी मोहन साहब अगे और रखा कि साढ़े बाजार के अशद जी जरूरत है ना साफ पानी की, तो टफ टैल वगैरह की। चौधरी साहब ने मेहरबानी की सानू मैनू पहली अहमियत उन्हें आख्या जी जी टफ टैल लगाई जाएगी, उन्हें काफ़ी सारा फंड जरा जारी किया चौधरी इरफान अकबर साहब की सरबराई में, वह असा काम शुरू कराया। मैं उत्थे दिन रात एक करके आप खुद उ गर्मियों के दिन सन ड्यूटी दी है, राती 2 बजे तक भी क्रेन ना लैके सफाई करा के उस बाद ट्रालियों मलबा चुका के तो बनवाया। उस तो बाद जरूरत सी उत्थे एक पुली बनी सी मेन चकरी चौक के जी पुली सी ना वो निकासी किसी पास या दोबारा ना क्लीयर की जाती, तो वह टफ टैल बिल्कुल बेमैनी सी। वह मैं वेख्या जिस टाइम सावन भादरे बारिशा आई तो को भी जी वीडियो ये भी ये पुरानी पुली बन तो सर जिस टाइम मैं जरूरत पेश आई मैं ठेकेदार जज भट्ट साहब ने गल की, सेल सैकटरी साहब ने गल की, सेल साहब ने आख्या कि पुली जी जिस तरह नवीद साहब आंदे ने बना दी, उन्हें बनाई को अद्धी बनाई तो नाकस की बनी, मैं उसे मुतमिन होया। वो जिस टाइम बारिश हुई जी वीडियो तुहाडे कोल है, ये पानी जिहड़ा ना काफ़ी सारा मैं वेख्या क्योंकि मेरा भी वो रस्ता है, मैं कह तो बहुत बहुत मतलब सारी साड़ी जी टफ टैल वगैरह लगी है ये बिल्कुल जाया जाएगी। मैं वो पुली जी रात दे बुला के क्रेन वाला सारी पुली पटा के सारी पुली जी नवे सिरे तो उजारती जेब चो खर्चा करके सारी पुली बनाई है। उत्थे एक मिनट इर्द गिर्द जो दुकानदार ने उन्होंने भी इस चीज़ का पता है, मैं मशीन मिक्सर मशीन मंगवा के
ਉਹਦੀ ਤਮੀਰ ਕੀਤੀ ਰਾਤੋ ਰਾਤ ਦੋ ਦਿਨਾਂ ਦੇ ਵਿੱਚ ਮੈਂ ਉਹ ਪਾਇਆ ਤਕਮੀਲ ਤੱਕ ਕੀਤੀ ਜਿਹਦੇ ਵਿੱਚ ਉਹ ਠੇਕੇਦਾਰ ਨੇ ਕੁਝ ਮੈਨੂੰ ਪੈਸੇ ਦੇ ਗਿਆ ਬਾਕੀ ਇਹਦੇ ਕੁਝ ਪੈਸੇ ਉਸ ਮੈਨੂੰ ਦੇਣੇ ਨੇ ਹਾਲਾਂਕਿ ਮੈਂ ਉਹਨੂੰ ਆਖਿਆ ਮੈਂ ਤੂੰ ਨਾ ਵੀ ਨਾ ਦੇ ਇਹ ਮੇਰਾ ਫਰਜ਼ ਹੈ ਮੈਂ ਬਾਜ਼ਾਰ ਦਾ ਸਰਦਾਰ ਹਾਂ ਅਤੇ ਮੈਂ ਉਸ ਤੋਂ ਬਾਅਦ ਜਿਸ ਵੇਲੇ ਪੂਰੀ ਦੀ ਤਕਮੀਲ ਹੋ ਗਈ ਹੈ ਮੁਕੰਮਲ ਹੋ ਗਈ ਹੈ ਮੈਨੂੰ ਇਸ ਚੀਜ਼ ਦਾ ਅਫਸੋਸ ਲੱਗਿਆ ਤੁਹਾਡੇ 'ਤੇ ਕਿ ਜਿਸ ਟਾਈਮ ਤੁਸੀਂ ਉਚਾੜੀ ਕਿ ਚੀਜ਼ ਮੇਰੀ ਇੱਕ ਮਿੰਟ ਮੈਂ ਤੁਹਾਡੀ ਗੱਲ ਟੋਕਣ ਲੱਗਾ ਕਿ ਤੁਸੀਂ ਵੀ ਗੱਲ ਕਰਦੇ ਹੋ ਕਿ ਜਿਹੜਾ ਪਾਣੀ ਹੈ ਮੈਂ ਪੁਲੀ ਬਣਵਾਈ ਹੈ ਪੁਲੀ ਬਣਾਉਣ ਦੀ ਕੀ ਜ਼ਰੂਰਤ ਪਈ ਹੈ ਪੁਲੀ ਬਣਾਉਣ ਦੀ ਇਸ ਵਜ੍ਹਾ ਦੀ ਜ਼ਰੂਰਤ ਪਈ ਸੀ ਕਿ ਪਾਣੀ ਜਿਹੜਾ ਉਹ ਟੈਫਟਾ ਲੱਗਣ ਦੀ ਵਜ੍ਹਾ ਤੋਂ ਸਾਰਾ ਜਿਹਾ ਮੇਨ ਬਾਜ਼ਾਰ ਦੇ ਵਿੱਚ ਖੜਾ ਹੋ ਗਿਆ ਸੀ ਜਿਹਦੇ ਵਿੱਚ ਉਹਦੇ ਮੇਨ ਬਾਜ਼ਾਰ ਦੇ ਵਿੱਚ ਤਾਜਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਉਠਾਉਣਾ ਪੜਿਆ ਸੀ ਉਹ ਵੀਡੀਓ ਜਿਤਨੇ ਵੀ ਬਣੀ ਉਹਦੇ ਵਿੱਚ ਦੇਖਿਆ ਜਾ ਸਕਦਾ ਵੇ ਸਕਰੀਨ ਦੇ ਉੱਤੇ ਨਾਜ਼ਰੀਨ ਵੀ ਦੇਖ ਸਕਦੇ ਨੇ ਉਹ ਵੀਡੀਓ ਦੇ ਵਿੱਚ ਜਿਹੜਾ ਮੁਕੰਮਲ ਬਿਮਾ ਸਬੂਤਾਂ ਦੇ ਨਾਲ ਮੈਂ ਜਿਹੜੀ ਵੀ ਨਿਸ਼ਾਨਦੇ ਕਰਾਈ ਹੈ ਬਿਮਾ ਸਬੂਤਾਂ ਦੇ ਨਾਲ ਕੀਤੀ ਹੈ ਉਹ ਦੇਖਿਆ ਜਾ ਸਕਦਾ ਟੈਫਟਾਇਲ ਦੇ ਉੱਤੇ ਬੰਦਾ ਗੱਡਵੀ ਉਠਾ ਕੇ ਉਹ ਜਾ ਰਿਹਾ ਵੇ ਪਿੱਛੇ ਟੈਫਟਾਇਲ ਲੱਗੀ ਕੈਮਰਾ ਮੈਂ ਬੈਕ ਸਾਈਡ ਤੇ ਘੁਮਾਇਆ ਉਹ ਵੀਡੀਓ ਹੈ ਵੀ ਮੌਜੂਦ ਹੈ ਇਨਸ਼ਾਅੱਲਾ ਸਕਰੀਨ ਦੇ ਉੱਤੇ ਚੱਲਦੀ ਵੀ ਸਾਰੇ ਨਾਲ ਦੇਖਦੇ ਹੋਏ ਤੇ ਇਸੇ ਤਰ੍ਹਾਂ ਮੈਂ ਤੁਹਾਡੀ ਗੱਲ ਕਰਨਾ ਤੁਸੀਂ ਅਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਕਿ ਤੁਸੀਂ ਉਹ ਕੰਮ ਕਰਾਇਆ ਲੇਕਿਨ ਉਹ ਗੱਲ ਕਰਨ ਦਾ ਮਕਸਦ ਇਹ ਹੈ ਟੈਫਟਾਇਲ ਜੇ ਤੁਸੀਂ ਉਧਰ ਲਗਵਾਈ ਤੁਹਾਡਾ ਚਾਹੀਦਾ ਕੰਮ ਹੈ ਕਿ ਜਿਹੜਾ ਮੇਨ ਬਾਜ਼ਾਰ ਹੈ ਉਹਦੀ ਵੀ ਟੈਫਟਾਇਲ ਲਗਾਈ ਜਿੱਦਾਂ ਕਿ ਪਾਣੀ ਨਾ ਖਲੋਂਦਾ ਫਿਰ ਤੁਸੀਂ ਗੱਲ ਪੈ ਕਰਦੇ ਹੋ ਪਹਿਲਾਂ ਪੁਲੀ ਦੁਬਾਰਾ ਪਟਾਈ ਟੈਫਟਾਇਲ ਲੱਗ ਗਈ ਤੁਸੀਂ ਦੁਬਾਰਾ ਜਿਹੜਾ ਉਹ ਪੁਲੀ ਪਟਾ ਕੇ ਸਹੀ ਪੇ ਕਰਾ ਦਿਓ ਉਹ ਕਿਉਂ ਨਾ ਪਹਿਲਾਂ ਕੰਮ ਕਰਾਇਆ ਗਿਆ ਬਾਅਦ ਚ ਦੁਬਾਰਾ ਜਿਹੜਾ ਫਿਰ ਕਰਾਇਆ ਜਾ ਰਿਹਾ ਪਾਣੀ ਉਸ ਵਜ੍ਹਾ ਖਲੋਤਾ ਦਿੱਤਾ ਤੁਸੀਂ ਪੁਲੀ ਜਿਹੜਾ ਪਟਾਈ ਹੈ ਠੀਕ ਹੈ ਜੀ ਇਸ ਤੋਂ ਬਾਅਦ ਦੂਸਰਾ ਜਿਹੜਾ ਪੁਰਾਣਾ ਬਾਜ਼ਾਰ ਹੈ ਪੁਰਾਣੇ ਬਾਜ਼ਾਰ ਦੇ ਵਿੱਚ ਵੀ ਜਿਹੜਾ ਹੈ ਉਹ ਤੁਸੀਂ ਟੈਫਟਾਇਲ ਹਜੇ ਤੱਕ ਵੀ ਨਹੀਂ ਲਗਵਾਈ ਫੰਡ ਵੀ ਮੌਜੂਦ ਨੇ ਕਿਆ ਉਹ ਉਸ ਦੇਲੇ ਨੇ ਉਹ ਵੀ ਤਾਜਰ ਜਿਹੜਾ ਸਾਡੇ ਪੁਰਾਣੇ ਸ਼ਹਿਰਾਂ ਨੇ ਸਾਡੇ ਮਾਰਕੀਟ ਦੇ ਜਿਹਨਾਂ ਦੀ ਵਜ੍ਹਾ ਤੋਂ ਅੱਜ ਇੱਥੇ ਮੁੰਗਵਾਲ ਦੇ ਵਿੱਚ ਜਿਹੜਾ ਬਹੁਤ ਵੱਡੀ ਜਿਹੜਾ ਮਾਰਕੀਟ ਬਣ ਚੁੱਕੀ ਹੈ ਉਹਨਾਂ ਲੋਕਾਂ ਦੀ ਵਜ੍ਹਾ ਤੋਂ ਅੱਜ ਜਿਹੜਾ ਇਹ ਮਾਰਕੀਟ ਕਾਮਯਾਬ ਹੋਈ ਹੈ ਉਹਨਾਂ ਨੂੰ ਜਿਹੜਾ ਅਜੇ ਤੱਕ ਇਹ ਸਹੂਲਤ ਨਹੀਂ ਦਿੱਤੀ ਗਈ ਇਸ ਦੇ ਨਾਲ ਨਾਲ ਬਿਜਲੀ ਦੀਆਂ ਤਾਰਾਂ ਬਾਜ਼ਾਰ ਦੇ ਵਿੱਚ ਸਰੇਆਮ ਜਿਹੜਾ ਇੰਝ ਲਟਕਦੀਆਂ ਨੇ ਪਈਆਂ ਕਿਸੇ ਵੀ ਵਕਤ ਵੱਡੇ ਹਾਦਸੇ ਦਾ ਹੋਣ ਦਾ ਸ਼ਿਕਾਰ ਵੀ ਹੋ ਸਕਦੀ ਹੈ ਜਿਹੜਾ ਕਿ ਤੁਹਾਡਾ ਕੰਮ ਬਣਦਾ ਸੀ ਡੇਢ ਸਾਲ ਦੀ ਤੁਹਾਡੀ ਕਾਰਗਰਦਗੀ ਦੇ ਵਿੱਚ ਹਜੇ ਤੱਕ ਉਹ ਜਿਹੜਾ ਵਪਾਰ ਤਕਮੀਲ ਤੱਕ ਨਹੀਂ ਪਹੁੰਚ ਸਕੀਆਂ ਇਸ ਤੋਂ ਇਲਾਵਾ ਮੈਂ ਉਹਦੀ ਕਹਿੰਦਾ ਨਿਸ਼ਾਨਦੇ ਵੀ ਕਰਵਾਏ ਸੀ ਕੜਵਾ ਸੱਚ ਦੇ ਵਿੱਚ ਨਿਸ਼ਾਨਦੇ ਵੀ ਉਸ ਚੀਜ਼ ਦੀ ਕਰਵਾਏ ਸੀ ਕਿ ਤਾਰਾਂ ਜਿਹੜੀਆਂ ਨੇ ਇਹ ਲਮਕਦੀਆਂ ਨੇ ਪਈਆਂ ਕਿਸੇ ਵੀ ਵਕਤ ਹਾਦਸਾ ਵੀ ਹੋ ਸਕਦਾ ਇਹ ਵੀ ਮੇਰਾ ਪ੍ਰੋਗਰਾਮ ਜਿਹੜਾ ਪਹਿਲਾਂ ਚੱਲ ਚੁੱਕਿਆ ਹੈ ਇਸ ਤੋਂ ਇਲਾਵਾ ਹੁਣ ਤੁਹਾਡੇ ਨਾਲ ਗੱਲ ਕਰਨੀ ਹੈ ਅਸੀਂ ਨਵੀਂ ਕਿ ਜਿਹੜਾ ਨਿਕਾਸੀ ਆਪ ਦੀ ਗੱਲ ਕਰਨੀ ਹੈ ਸਾਂ ਨਿਕਾਸੀ ਆਦਿ ਗੱਲ ਕਰਦੇ ਹਾਂ ਕਿ ਜਿਹੜਾ ਤੁਹਾਡੀ ਜਿਹੜਾ ਸਦਕਾਬਾਦ ਦਾ ਰੋਡ ਹੈ ਉਸ ਰੋਡ ਦੇ ਵਿਚਕਾਰ ਇਸ ਵਕਤ ਕੂੜਾ ਕਿਰਕਟ ਦੇ ਢੇਰ ਲੱਗੇ ਨੇ ਉਸ ਤੋਂ ਇਲਾਵਾ ਮਾਰਗ ਤਾਜਰ ਬਰਾਦਰ ਦੇ ਹਵਾਲੇ ਨਾਲ ਗੱਲ ਕੀਤੀ ਜਾਏ ਅਤੇ ਤਾਜਰ ਬਰਾਦਰ ਨੂੰ ਜਿਹੜੇ ਮੇਨ ਰੋਡ ਦੇ ਉੱਤੇ ਬੈਠੇ ਨੇ ਭਾਈਜਾਨ ਜਿਤਨੇ ਵੀ ਦੁਕਾਨਦਾਰ ਨੇ ਕਿਆ ਉਹਨਾਂ ਦੇ ਦੁਕਾਨਾਂ 'ਤੇ ਟੈਫਟਾ ਨਹੀਂ ਲੱਗਣੀ ਜੇ ਲੋਹਰ ਗਿਆ ਮੈਰਜ ਆਪ ਤੱਕ ਕਰ ਲਓ ਸਾਰਾ ਰੋਡ ਟੋਟਪੋਟ ਦਾ ਸ਼ਿਕਾਰ ਇਸੇ ਤਰ੍ਹਾਂ ਦੋਹਰ ਇੱਥੋਂ ਸ਼ਾਲਾ ਤੱਕ ਕਰ ਲਓ ਜਿਤਨੇ ਵੀ ਤਾਜਰ ਨੇ ਕਿਆ ਇਹਨਾਂ ਦਾ ਹੱਕ ਨਹੀਂ ਕਿ ਇਹਨਾਂ ਦੇ ਦਰਵਾਜ਼ੇ ਸਾਫ਼ ਕੀਤੇ ਜਾਣ ਇਹਨਾਂ ਦੇ ਅੱਗੇ ਟੈਲਾਂ ਲਾਈਆਂ ਜਾਣ ਰਮਜ਼ਾਨ ਸ਼ਰੀਫ ਸੀ ਜਿਸ ਵੇਲੇ ਅਸੀਂ ਟਫ ਟਾਇਲ ਲਵਾ ਰਹੇ ਈਦ ਆ ਰਹੀ ਸੀ ਕਰੀਬ ਸੀ ਤੇ ਮੈਂ ਤਾਜਰਾਂ ਦੇ ਕੋਈ ਵੀ ਕੰਮ ਜਿਹੜਾ ਕੀਤਾ ਨਾ ਤਾਜਰਾਂ ਦੀ ਖੁਸ਼ੀ ਵਾਸਤੇ ਕਰਨਾ ਵਾ ਨਾ ਕਿ ਤਾਜਰਾਂ ਨੂੰ ਤਕਲੀਫ਼ ਦੇਣ ਵਾਸਤੇ ਤਾਜਰਾਂ ਨੇ ਆਖਿਆ ਕਿ ਇਹਦਾ ਨਾ ਪੁਲੀ ਜਿਹੜੀ ਹੈ ਬਾਅਦ ਵਿੱਚ ਬਣਾ ਦੇ ਮੈਂ ਆਖਿਆ ਠੀਕ ਹੈ ਅਸੀਂ ਪੁਲੀ ਜਿਹੜੀ ਹੈ ਰੋਕ ਦਿੱਤੀ ਅਸਾਂ ਕਿਹਾ ਠੀਕ ਹੈ ਬਾਕੀ ਕੰਮ ਆਉਂਦੇ ਹੋ ਇਹ ਬਾਅਦ ਵਿੱਚ ਹੋਵੇਗੀ ਉਸ ਤੋਂ ਬਾਅਦ ਜਿਸ ਟਾਈਮ ਪ੍ਰੋਸੈਸ ਚੱਲਿਆ ਉਸ ਤੋਂ ਅੱਗੇ ਆ ਕੇ ਜਿਸ ਟਾਈਮ ਈਦ ਆਈ ਈਦ ਤੋਂ ਬਾਅਦ ਕੰਮ ਜਿਹੜਾ ਨਾ ਕਾਫ਼ੀ ਸਾਰਾ ਸਾਡਾ ਨਾ ਮੰਗਵਾਲ ਦਾ ਜਿਹੜਾ ਨਾ ਤਾਜਰਾਂ ਦਾ ਬਹੁਤ ਜ਼ੋਰ ਪਿਆ ਕਿਉਂਕਿ ਪਿੱਛੇ ਕਰੋਨਾ ਸੀ ਇਸ ਤੋਂ ਬਾਅਦ ਕਰੋਨਾ ਖਤਮ ਹੋ ਗਿਆ ਦੁਕਾਨਦਾਰ ਆਖਿਆ ਲਓ ਜੀ ਕਰ ਲੈਂਦੇ ਮੈਂ ਫਿਰ ਵੱਡੀ ਈਦ ਦਾ ਇੰਨੇ ਵਿੱਚ ਨਾ ਕੁਝ ਦਿਨ ਗੁਜ਼ਰੇ ਤੇ ਮਹੀਨੇ ਦੋ ਬਾਅਦ ਵੱਡੀ ਈਦ ਆਉਂਦੀ ਸੀ ਵੱਡੀ ਈਦ ਦਾ ਵੀ ਮੈਂ ਕਿਹਾ ਚਲੋ ਠੀਕ ਹੈ ਵੀ ਗੁਜ਼ਰ ਫਿਰ ਅਸਾਂ ਮੁਹਰਮ ਦੇ ਵਿੱਚ ਮੈਂ ਇਹਨੂੰ ਪਟਾ ਕੇ ਪੂਰੀ ਪੁਲੀ ਜਿਹੜੀ ਹੈ ਇਹਦੀ ਮੁਰੰਮਤ ਕਰਾ ਕੇ ਇਹਨੂੰ ਨਵੀਂ ਬਣਵਾ ਕੇ ਬਣਾਈਏ ਅਤੇ ਮੈਂ ਇਹ ਗੱਲ ਹੁਣ ਵੀ ਦਾਅਵੇ ਨਾਲ ਗੱਲ ਕਰਨਾ ਵਾਂ ਕਿ ਜਿਸ ਦਿਨ ਤੋਂ ਬਾਅਦ ਇਹ ਪੁਲੀ ਬਣੀ ਹੈ 14 ਦਿਨ ਦੀ ਹੈ ਬਾਰਿਸ਼ ਹੋਈ ਹੈ ਇਹ ਜਿਹੜੀ ਹੈ ਲਗਾਤਾਰ 7 ਦਿਨ ਪਿਛਲੇ 'ਚ ਹੋਈ ਹੈ ਫਿਰ ਕੋਈ 2 ਦਿਨ ਦਾ ਵਕਫਾ ਪੈ ਕੇ ਫਿਰ ਇਹ ਸਭ ਤੋਂ ਉਸ ਤੋਂ ਇਲਾਵਾ ਜਿਹੜੀ ਹੈ ਸ਼ਦੀਦ ਬਾਰਿਸ਼ 2 ਦਿਨ ਦੀ ਹੋਈ ਹੈ ਨਾ ਪਿਛਲੇ ਗੁਜ਼ਸ਼ਤਾ 2 ਦਿਨ ਦੀ ਜੀ ਉਸੇ ਦੀ ਮੇਰੀ ਗੱਲ ਤਾਂ ਸੁਣ ਲਓ ਉਹਦੀ ਨਹੀਂ ਵੀਡੀਓ ਹੈ ਮੈਂ ਵੀ ਗੱਲ ਹੋਈ ਹੈ ਇਤਨੀ ਬਾਰਿਸ਼ ਪੂਰੇ ਬਾਜ਼ਾਰ ਦਾ ਮੇਨ ਬਾਜ਼ਾਰ ਚੋਂ ਪਾਣੀ ਜਿਹੜਾ ਨਾ ਸਾਰਿਆਂ ਦਾ ਪ੍ਰਣਾਲਿਆਂ ਦਾ ਬਾਜ਼ਾਰ ਦੇ ਵਿੱਚ ਉਤਰਦਾ ਇਹ ਤਾਂ ਗੱਲ ਕੋਈ ਨਾ ਤੁਸੀਂ ਆ ਵਿਹੜਿਆਂ ਦੇ ਵਿੱਚ ਘਾ ਰਹੇ ਨਾ ਤੁਹਾਡਾ ਪ੍ਰਣਾਲਿਆਂ ਦਾ ਜਿਨ੍ਹਾਂ ਦੇ ਪ੍ਰਣਾਲਿਆਂ ਦੇ ਵਿਹੜੇ ਦੇ ਵਿੱਚ ਉਤਰਦੇ ਨੇ ਨਾ
ਉਹਨਾਂ ਦਾ ਪਾਣੀ ਜਿਹੜਾ ਜਿਸ ਟਾਈਮ ਬਾਰਿਸ਼ ਤੇਜ਼ ਹੁੰਦੀ ਹੈ ਅੱਗੋਂ ਜਿਹੜੀ ਨਿਕਾਸੀ ਦਾ ਗਲਿਆ ਆਪਣੀ ਜਿਹੜੀ ਹੁੰਦੀ ਹੈ ਉਹ ਸੁਰਾਹ ਹੁੰਦਾ ਨਾਲੀ ਦਾ ਉਹ ਤੰਗ ਹੁੰਦਾ ਤੇ ਬਾਰਿਸ਼ ਦੇ ਵਿੱਚ ਫੁੱਟ ਫੁੱਟ ਫਲੋ ਜੇ ਘਰ ਵਿੱਚ ਇਹ ਤਾਂ ਤੁਸੀਂ ਵੇਖੋ ਨਾ ਕਿੱਥੋਂ ਟੁਰਿਆ ਪਾਣੀ ਇਹ ਜੇ ਟੁਰਦਾ ਟੁਰਦਾ ਉੱਥੇ ਤੱਕ ਆਉਣ ਤੱਕ ਜਿਹੜੀ ਤੁਸੀਂ ਵਹਾਈ ਉਹਦੇ ਜੇ ਵੇਖੋ ਇੱਕ ਵੀ ਬੰਦਾ ਜਿਹੜਾ ਨਾ ਉਹਦੇ ਵਿੱਚ ਨਹੀਂ ਪਿਆ ਗੁਜ਼ਰਦਾ ਠੀਕ 5 ਮਿੰਟ ਬਾਅਦ ਕੋਈ ਸੜਕ ਦੇ ਉੱਤੇ ਕਿਸੇ ਪਾਸੇ ਨਾ ਡਿੰਗੇ ਚੌਕ 'ਚ ਪਾਣੀ ਰਹਿੰਦਾ ਇਹ ਸਰ ਪੁਲਿਸ ਬਣਾ ਤੋਂ ਬਾਅਦ ਦੀ ਗੱਲ ਨਹੀਂ ਨਹੀਂ ਮੈਂ ਦੱਸ ਰਿਹਾ ਤੋਂ ਬਾਅਦ ਦੀ ਗੱਲ ਹੈ ਇਹ ਕਾਰਟਲ ਉੱਥੇ ਕੋਈ ਨਹੀਂ ਲੱਗੀ ਇਹ ਵੀ ਮੌਕਾ ਵੇ ਕਿਤੇ ਵੀ ਸਾਡੇ ਇੱਥੇ ਮੂੰਹ ਤੁਸੀਂ ਵੇਖੋ ਨਾ ਤੁਸੀਂ ਜਾਂ ਤੇ ਕਦੀ ਪੁਲੀ ਵਹਾ ਛੱਡਦੇ ਨਾ ਵਿੱਚ ਇਹਦੇ ਵਿੱਚ ਜਿਹੜੀ ਤੁਸੀਂ ਜੀ ਉਹ ਦੂਆ ਪੁਲੀ ਨਹੀਂ ਸੀ ਬਣੀ ਮੈਂ ਵੀ ਇਹ ਗੱਲ ਕਰਨਾ ਉਹਦੇ ਪੁਲੀ ਨਹੀਂ ਸੀ ਬਣੀ ਟੈਫ ਟੈਰ ਲੱਗ ਗਈ ਸੀ ਸਰੇ ਮੰਨ ਕੇ ਜੀ ਮੈਂ ਮੰਨਣਾ ਤੁਸੀਂ ਵੀ ਮੰਨ ਗਏ ਇਸ ਗੱਲ ਨੂੰ ਟੈਫ ਟੈਰ ਉਸ ਦਿਨ ਨਹੀਂ ਸੀ ਲੱਗੀ ਮੈਂ ਹੀ ਪਿਆ ਗੱਲ ਟੈਫ ਟੈਰ ਉਸ ਦਿਨ ਨਹੀਂ ਟੈਫ ਟੈਰ ਜਿਹੜਾ ਲੱਗੀ ਸੀ ਇਹ ਸਾਰੇ ਨਹੀਂ ਸੀ ਟੈਫ ਟੈਰ ਕੋਈ ਨਹੀਂ ਸੀ ਲੱਗੀ ਪੁਲੀ ਬਾਅਦ ਕਿਉਂ ਬਣਾਣੀ ਪਈ ਉਹ ਇਸ ਵੇਲੇ ਬਣਾਣੀ ਪਈ ਪਾਣੀ ਉੱਥੇ ਖਲੋਤਾ ਨਹੀਂ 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 ਪੁਲੀ ਤੇ ਪੁਲੀ ਬਣਾਣੀ ਪਈ ਲੋੜੀ ਫਿਰ ਕੋਈ ਨਹੀਂ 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 ਪੁਲੀ ਫਿਰ ਪੁਲੀ ਬਣਾਣ ਤੇ ਲੋੜੀ ਪੁਲੀ ਸਰ ਦਾ ਆਪਣੀ ਗੱਲ ਵੀ ਗੱਲ ਕਰਦੇ ਹੋ ਪੁਲੀ ਇਸ ਵੇਲੇ ਪੁਲੀ ਇਸ ਵੇਲੇ ਬਣਾਣੀ ਪੁਲੀ ਤਾਂ ਨਹੀਂ ਸੀ ਬਣਾਈ ਨਹੀਂ ਨਹੀਂ ਜੀ ਪੁਲੀ ਨਹੀਂ ਨਹੀਂ ਪੁਲੀ ਤਾਂ ਨਹੀਂ ਸੀ ਕਾਰ ਛੱਡ ਦਿੱਤੀ ਜਿਹੜਾ ਕਾਰ ਸਰ ਦੇ ਵਟਸਐਪ ਵੀ ਸਾਡਾ ਮੌਜੂਦ ਨਹੀਂ ਮੈਂ ਨਾ ਪੁਲੀ ਤਾਂ ਨਹੀਂ ਸੀ ਲੋਕ ਲੈ ਲਿਆ ਕਿ ਸਾਨੂੰ ਮੈਂ ਤਾਂ ਇੱਕ ਮਿੰਟ ਸਰ ਇੱਕ ਤਕਲੀਫ ਨਹੀਂ ਸੀ ਦੇ ਕੇ ਆਇਆ ਇਹਨਾਂ ਬਿਟਾਂ ਦੀ ਨਾ ਸਾਡਾ ਬੈਠੇ ਨੇ ਤਜੀਆ ਕਾਰ ਸਾਡੇ ਬੈਠੇ ਨੇ ਸੀ ਤਜੀਆ ਕਾਰ ਸਾਡੇ ਵਟਸਐਪ ਇਹਨਾਂ ਦਾ ਵੀ ਭੇਜ ਇਹਨਾਂ ਦੇ ਜ਼ਿੱਦ ਨਹੀਂ ਹੋਣੀ ਚਾਹੀਦੀ ਮੈਨੂੰ ਜ਼ਿੱਦ ਨਜ਼ਰ ਆਉਂਦੀ ਹੈ ਧੜੇਬੰਦੀ ਮਤਲਬ ਨਜ਼ਰ ਆਉਂਦੀ ਹੈ ਜਿਹੜੀ ਕਿ ਕਿਸੇ ਹਵਾਲੇ ਨਾਲ ਵੀ ਫਾਇਦਾਮੰਦ ਨਹੀਂ ਨੁਕਸਾਨ ਦੇ ਵੀ ਜੀ ਜੀ ਮੈਂ ਨਾ ਤੁਹਾਡੀ ਪੁਲੀ ਦੀ ਗੱਲ ਕਰਨਾ ਚਾਹੁੰਦਾ ਨਾ ਤੁਹਾਡੀਆਂ ਟਫ ਟੈਲਾਂ ਦੀ ਗੱਲ ਕਰਨਾ ਚਾਹੁੰਦਾ ਮੌਕੇ ਮਹਿਲ ਦੀ ਮੁਨਾਸਬਤ ਨਾਲ ਹੀ ਆ ਮੌਕੇ ਤੋਂ ਫਾਇਦਾ ਉਠਾਉਂਦਿਆਂ ਹੋਇਆ ਮੈਂ ਮੈਰਿਟ 'ਤੇ ਗੱਲ ਕਰਨਾ ਚਾਹਾਂਗਾ ਇਸੇ ਨਾਲ ਰਿਲੇਟਡ ਕਿ ਬਦਕਿਸਮਤੀ ਨਾਲ ਅਸੀਂ ਧੜਿਆਂ 'ਚ ਵੰਡੇ ਲੋਕ ਹਾਂ ਔਰ ਸਿੱਧੀ ਜਿਹੀ ਗੱਲ ਹੈ ਕਿ ਧੜਿਆਂ ਵਿੱਚ ਜਿਸ ਵੇਲੇ ਵੰਡੇ ਹਾਂ ਤਾਂ ਅਸੀਂ ਕੰਮ ਵੀ ਧੜਿਆਂ ਵਾਲਾ ਹੀ ਕਰਨਾ ਹੈ ਜਿਸ ਵੇਲੇ ਮੇਰੇ ਕੋਲ ਪੈਸੇ ਆ ਗਏ ਨੇ ਮੇਰੇ ਕੋਲ ਇਖਤਿਆਰ ਆ ਗਿਆ ਅਤੇ ਮੈਂ ਜ਼ਾਹਿਰ ਹੈ ਕਿ ਆਪਣੇ ਧੜੇ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਜਿਨ੍ਹਾਂ ਮੇਰਾ ਸਾਥ ਦਿੱਤੇ ਹੈ ਉਹਨਾਂ ਦੇ ਬੂਹੇ ਸਵਾਰਨ ਦੀ ਕੋਸ਼ਿਸ਼ ਕਰਨੀ ਹੈ ਪਹਿਲਾਂ ਆਪਣਾ ਜਾਂ ਮਤਲਬ ਇਸ ਤਰ੍ਹਾਂ ਦੀ ਸੂਰਤ ਹਾਲ ਹੈ ਬਦਕਿਸਮਤੀ ਨਾਲ ਲੇਕਿਨ ਇਹ ਮਸਲੇ ਦਾ ਹੱਲ ਨਹੀਂ ਹੈ ਇਹਦੇ 'ਤੇ ਮੈਂ ਸਮਝਣਾ ਬਹਿਸ ਨੂੰ ਪੈਸਾ ਨਹੀਂ ਹੋਣਾ ਚਾਹੀਦਾ ਬਾ ਮਕਸਦ ਗੱਲ ਹੋਣੀ ਚਾਹੀਦੀ ਹੈ ਬਾ ਮਕਸਦ ਗੱਲ ਮੇਰੇ ਖਿਆਲ ਦੇ ਮੁਤਾਬਕ ਇਹ ਜਿਹੜੀ ਮੈਨੂੰ ਕਰਨੀ ਚਾਹੀਦੀ ਹੈ ਜੀ ਸਰ ਮੈਂ ਇੰਤਹਾਈ ਮਸ਼ਹੂਰ ਹਾਂ ਚੌਧਰੀ ਬਰਾਦਰਾਨ ਦਾ ਚੌਧਰੀ ਮੋਨਸ ਲਈ ਸਾਹਿਬ ਪਰਵੇਜ਼ ਲਈ ਸਾਹਿਬ ਬਿਲਾ ਸ਼ੁਬਾ ਜੀ ਬਿਲਕੁਲ ਪਾਕਿਸਤਾਨ ਪੂਰਾ ਅਸੀਂ ਫਿਰ ਲਈਏ ਅਤੇ ਜਿਹੜੇ ਤਰੱਕੀਆਤੀ ਕੰਮ ਜਿਹੜੇ ਮਤਲਬ ਕਰੋੜਾਂ ਤੇ ਅਰਬਾਂ ਰੁਪਈਏ ਸਾਡੇ ਹਲਕੇ 'ਚ ਲੱਗਦੇ ਨੇ ਬਿਲਕੁਲ ਮੈਂ ਦਾਅਵੇ ਨਾਲ ਕਹਿੰਦਾ ਕਿ ਪੂਰੇ ਪਾਕਿਸਤਾਨ 'ਚ ਸ਼ਾਇਦ ਕਿਧਰੇ ਲੱਗਦੇ ਹੋ ਲੇਕਿਨ ਇੰਤਹਾਈ ਅਫਸੋਸ ਵਾਲੀ ਜਿਹੜੀ ਗੱਲ ਹੈ ਉਹ ਇਹ ਬੇਅਫਸੋਸ ਵਾਲੀ ਜਾਂ ਨੁਕਸਾਨ ਵਾਲੀ ਉਹ ਚੱਕਰੀਆਂ ਚੌਕ ਲੈ ਲਓ ਜੀ ਜਾਂ ਮਤਲਬ ਕੋਈ ਵੀ ਗਲੀ ਮਹੱਲਾ ਲੈ ਲਓ ਉੱਥੇ ਜਿੰਨੇ ਪੈਸੇ ਲੱਗਦੇ ਨੇ ਪਏ ਉਹ ਸਾਰੇ ਦੇ ਸਾਰੇ ਮੈਂ ਸਮਝਣਾ ਕਿ ਜ਼ਾਇਆ ਕੀਤੇ ਜਾ ਰਹੇ ਨੇ ਇਸ ਤਰ੍ਹਾਂ ਦਫਨ ਕੀਤੇ ਜਾ ਰਹੇ ਨੇ ਅਗਰ ਮੈਂ ਚੱਕਰੀਆਂ ਚੌਕ ਦੀ ਗੱਲ ਕਰਾਂ ਅੱਗੇ ਆਫ ਦਾ ਰਿਕਾਰਡ ਵੀ ਗੱਲ ਵੀ ਹੁੰਦੀ ਸੀ ਜੀ ਇਹ ਟਫ ਟੈਲਰ ਲੱਗਣ ਤੋਂ ਪਹਿਲੇ ਇਸ ਤੋਂ ਵੀ ਬਿਹਤਰੀਨ ਉਹਦੀ ਹਾਲਤ ਸੀ ਸਾਫ਼ ਸੁਥਰੀ ਖੂਬਸੂਰਤ ਬਿਹਤਰੀਨ ਜ਼ਰੂਰਤ ਨਹੀਂ ਸੀ ਇੱਥੇ ਜਿਹੜੀ ਜ਼ਰੂਰਤ ਹੈ ਅਸੀਂ ਸਿਰਫ ਉਹ ਆਪਣੇ ਉਹੀ ਗੱਲ ਧੜਿਆਂ ਲਈ ਆ ਗਈ ਜਾਂ ਨਾ ਤਜਰਬਾਕਾਰੀ ਆ ਗਈ ਜਾਂ ਮੈਂ ਨਾ ਲਫ਼ਜ਼ ਨਾ ਅਹਿਲੀ ਦਾ ਵੀ ਕਹਿ ਦਿੰਦਾ ਵਾਂ ਉਹ ਸਾਡਾ ਇੱਥੇ ਜਿਹੜਾ ਮੇਨ ਮਸਲਾ ਹੈ ਉਹ ਪਾਣੀ ਦੀ ਨਿਕਾਸੀ ਦਾ ਬਿਹਤਰੀਨ ਨਾਲੇ ਬਣੇ ਨੇ ਬਿਹਤਰੀਨ ਨਾਲੀਆਂ ਬਣੀਆਂ ਨੇ ਉਹਨਾਂ ਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਅਸੀਂ ਉਸ ਪਾਸੇ ਆਉਂਦੇ ਨਹੀਂ ਅਸੀਂ ਦੋ ਸਹੂਲਤਾਂ ਹੁੰਦੀਆਂ ਨੇ ਜਾਂ ਆਪ ਸਫਾਈ ਕਰੀਏ ਅਤੇ ਜਾਂ ਕਰਾਈਏ ਅਸੀਂ ਨਾ ਆਪ ਕਰਨੇ ਹੱਥਾਂ ਨਾਲ ਨਾ ਅਸੀਂ ਕਿਸੇ ਨੂੰ ਪੈਸੇ ਦੇ ਕੇ ਕਰਾਉਂਦੇ ਹਾਂ ਔਰ ਅੱਜ ਜੋ ਕੁਝ ਚੱਕਰੀਆਂ ਚੌਕ 'ਚ ਪਿਆਉਂਦਾ ਭਾਵੇਂ ਉੱਥੇ ਕਰੋੜ ਰੁਪਈਆ ਹੋਰ 2 ਕਰੋੜ ਰੁਪਈਆ ਲਾ ਦਿਓ ਲੇਕਿਨ ਜਿੰਨਾ ਚਿਰ ਨਿਕਾਸੀ ਦਾ ਸਿਸਟਮ ਠੀਕ ਨਹੀਂ ਕੀਤਾ ਜਾਣਾ ਉਹ ਸੂਰਤ ਹਾਲ ਅੱਜ ਤੋਂ 6 ਮਹੀਨੇ ਜਾਂ 1 ਸਾਲ ਬਾਅਦ ਉਹ ਹੀ ਹੋਵੇਗੀ ਇਹਦਾ ਮਤਲਬ ਇਹ ਕੋਈ ਸਾਰੇ ਪੈਸੇ ਅਸੀਂ ਜ਼ਾਇਆ ਵੀ ਕਰਨੇ ਮੈਂ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਇਆਂ ਇਹ ਸਾਰੇ ਸ਼ਹਿਰ ਦੇ ਜਿਹੜੇ ਉਹਦੇ ਵਿੱਚ ਮੈਂ ਜਿਹੜੀ ਮਤਲਬ ਸਾਰੇ ਜਿੰਨੇ ਕਾਇਦੀਨ ਨੇ ਮੈਂ ਉਹਨਾਂ ਸਾਰਿਆਂ ਨੂੰ ਬਾਜ਼ੇ ਚੌਧਰੀ ਸਾਹਿਬਾਨ ਨੂੰ ਸਲਾਮ ਹੈ ਚੌਧਰੀ ਪਰਵੇਜ਼ ਲਈ ਸਾਹਿਬ ਮੋਨਸ ਲਈ ਸਾਹਿਬ ਕਿ ਜਿਹੜੇ ਸਾਡੇ ਲੋਕਲ ਕਾਇਦੀਨ ਮੂੰਹ ਵਿੱਚੋਂ ਬਾਅਦ ਕੱਢਦੇ ਨੇ ਮਸਲਾ ਉਹਦਾ ਹੱਲ ਉਹ ਪਹਿਲਾਂ ਆਉਂਦੇ ਨੇ ਕਿ ਇਹ ਲਓ ਤੇ ਕਰੋ ਲੇਕਿਨ ਮਸਲੇ ਦਾ ਹੱਲ ਕਰਨਾ ਤਾਂ ਸਾਡੀ ਜ਼ਿੰਮੇਵਾਰੀ ਹੈ ਉਹਦੇ ਵਿੱਚ
मतलब है कि साड़ी काबिलियत आ जाती है, साड़ी अहलीयत आ जाती है, साड़ी सोच आ जाती है। वो अगर सब कुछ असी यकजा करके करिए तो मैं समझना इस तरह के मसले शायद जन्म न लैन। जरूरत सुनो इस गल की, लड़ाई थोड़ी मुक नहीं सकती। चौधरी साहब तुसा अगर टफ टायर लवाइए उत्थे या पुली बनाइए तो यकीन चौक दे विच ते लग गई है, वो जेड़ा पासे मतलब नहीं लगी वो यकीन नीवा हो जाएगा। उत्थे पानी खलोने खलोने भावे घंटा खलोवे भावे एक दिन खलोवे या हफ्ता खलोवे, वो मसला ते है ना, मसले का प्लीज दोस्तों यार कोई हल नहीं। मैं ही गल कीती है ना कि ना वहाया पानी, मैं कहया कि जिस वेले हुण एड्डी शदीद है बारिश होई है, नहीं सर इस तरह दी बारिश नहीं सर होई केड़ी, जे इस तरह दी बारिश तुसी बयान कर रहे हो रात लगी रही है बारिश, नहीं सर मैं देखी बारिश, मैं सारे देखी फसलें तबाह हो गई है सर, बदल गई है फसलें तबाह, मेरे को सारी मीडिया मौजूद है सर, मेरे को सारी मैं ना कि पानी कम से कम जरा ना मीडिया दा आके बनदा है, मैं इथे ना मेरी गल साडा काटे शाम लेके बैठ के आखां दा कि मीडिया दा आके बनदा है कि सच बहाना जी असल है सच, तुसी सच बहाओ ते असि तुहानू हैप्पी शेयर करा दे हाजी तस्वीर पेश कर ਇਹ ਬੰਦੇ ਠੀਕ ਨੇ ਜਿਹਦੇ ਨਾਲ ਵੀ ਮਿਲਨੇ ਸੀ ਛੋਟੀ ਤੋਂ ਬ੍ਰੇਕ ਤੋਂ ਬਾਅਦ। ਅਸਲਾਮ ਵਾਲੇਕੁਮ ਰਹਿਮਤੁਲਾਹ ਬਰਕਾਤੁਹ, ਦੁਬਾਰਾ ਜਨਾਬ ਨਾਜ਼ਰੀਨ ਵੈਲਕਮ ਕਰਨੇ ਆ। ਮੇਰੇ ਨਾਲ ਜਿਹੜਾ ਉਹ ਅਨੰਤ ਆਜਰਾਨ ਚੌਧਰੀ ਨਵੀਦ ਸਾਹਿਬ ਮੇਰੇ ਨਾਲ ਮੌਜੂਦ ਨੇ, ਇਸ ਤਰ੍ਹਾਂ ਸਾਹਿਬ ਜਹੀਰ ਭੱਟ ਸਾਹਿਬ ਵੀ ਸਾਡੇ ਮੌਜੂਦ ਨੇ, ਅਤੇ ਦੁਬਾਰਾ ਗੁਫ਼ਤਗੂ ਦਾ ਆਗਾਜ਼ ਕਰਨੇ ਆ। ਅਤੇ ਅੱਛਾ ਸਰ, ਮੈਨੂੰ ਤੁਹਾਡਾ ਇੱਕ ਸਵਾਲ ਹੈ ਕਿ ਮੰਗੋਵਾਲ ਦੇ ਜਿੰਨੇ ਵੀ ਤਾਜਰ ਨੇ ਉਹਨਾਂ ਨੂੰ ਮਤਲਬ ਮੇਨ ਬਾਜ਼ਾਰ ਦੇ ਵਿੱਚ ਟੈਫਟਾ ਲਗਾ ਦਿੱਤੀ ਗਈ, ਜਿਹੜਾ ਅੱਧ ਬਾਜ਼ਾਰ ਦੇ ਵਿੱਚ ਟੈਫਟਾ ਨਹੀਂ ਲਗਾਏ ਗਏ, ਉਹਦਾ ਕਿੰਨੀ ਕੁ ਦੇਰ ਤੱਕ ਟੈਫਟਾ ਲੱਗੇ ਦੀ, ਇਸ ਬਾਰੇ ਤੁਸੀਂ ਕੀ ਆਖਦੇ ਹੋ? ਇਨਸ਼ਾਅੱਲਾ ਤਾਲਾ ਮੇਰੀ ਕੋਸ਼ਿਸ਼ ਹੈ ਕਿ ਸਾਡੇ ਟਨੋਰ ਦੇ ਵਿੱਚ ਇਹਨਾਂ ਕਲੀਅਰ ਹੋ ਜਾਏ, ਟੈਲ ਲੱਗ ਜਾਏ जी। ठीक हो गया। इस तो बाद सर बाजार के विच जिहड़ा वो तारा ने जाल बिछे ने उहदे हवाले तुसीं ताजरां नूं की पैगाम देणा जो वो किन्नी देर तक तुसीं क्लीयर करा दे? मेन चक्री चौक तो लैके डीसी चौक तक ना इस गर्मियों के विच तारा का बड़ा मुश्किल सी, बड़ी सानू आ रही सी शिकायत सन, तो मैं अपनी जाती जेब विचों खर्चा करके बिजली वाले तार भी दी, अपने को पैसे भी दिते ने, तार सारी नवी पवाइए, अगलिया तारा का जो गुंजल मुंजल सर सन सारे खत्म करके सीज का पूरा वो जरा चौक ना मिर्जे हाल तो लैके तो डीसी चौक तक वो गुआ ली, वो मैं सारा खर्चा कोलों करके ज्यादा मेन मसला से उतों यदा तारा का, क्योंकि उतों मार्केटा काफ़ी सारिया लिंक कर दें, मेन बाजार जो चार पाँच मार्केटा लिंक कर दें, वह सारा हूँ भी तुम जाकर देख सकते हो, अगे की निस्बत बेहतर यही कि मैं कि मुकम्मल खत्म हो गई ने गुंजा ने, पर जो तारा पे वजह नाल कुछ बेहतरी आई है। अच्छा सर, जरा लहोरिया महाराज हाल तो लैके तो जल तक जरा ये भी ताजर भरा ने साडे इन्हां दे दुकानां दे अगे टैफटा नहीं लगाए गए, इन्हां नूं बारिश जिस आउंदी सारा चिकड़ बण जांदा, इस हवाले नाल तुसीं की कहोगे कि उन्हां नूं टैल लगा के दोगे? क्योंकि चौधरी बरादरां दे शुरू शौकत दे विच जिहड़ा इत्थे दिन ब दिन जिहड़ा फंड आ रहे ने, तरक्की दे जाल भी बिछाए जा रहे ने, इस हवाले तुसीं की कहोगे? ओ मेन रोड है उत्थे टफ टायर नहीं लगनी, हाईवे दा काम है, वो इंशाल्लाह ताला सड़क साड़ी जी बनती आ रही है, इंशाल्लाह ताला सीन जाने पूरी तक मनसूबा है, वो बहुत जल्द जी है ना पाया तकमील तक पहुँच जाए जी। ठीक हो गया। ये सर तुम इस हवाले नाल की कहना चाहोगे, जिहड़ा सर नवीद साहब कह रहे हैं कि बाजार के इंशाल्लाह आने करीब जो टैलां लगा दी जाएंगी बिजली मैं सारी थोड़ी गुफ्तगू सुनना बिलाशुबा टफ टैला होनी है, मतलब कंक्रीट मकसद तो है कि सफाई वो टफ टैलों की शक्ल भी हो सकती है, कंक्रीट की शक्ल भी हो सकती है, मकसद तो यह कि सफाई हो पानी ना इस तरह। इस तुम अहम तरीन मसला जो मैं समझना नवीद साहब थोड़ी खुशकिस्मती है कि तकरीबन सवा साल तो लैके डेढ़ साल के लगभग थोड़ा कि साढ़े बाजार में शुक्र अलहमदुल्ला अल्लाह की जात का करम है कोई नाखुशगवार वाक्य पेश नहीं आया जी। इस वे जदीद तौर के जदीद तकाजिया मद्देनजर रखते हुए जी सब तो ज़्यादा और आम तरीन जरूरत है वो सी सी टी वी कैमरिया की। मैं फिर कहना कि तुसी अल्लाह की जात का शुक्र अदा करो कि कोई नाखुशगवार मतलब चोरी चकारी है खुदा नास्ता को हादसा ऐसा हो जो मतलब सब तो बेहतरीन और नज़दीक तरीन और मतलब बेहतरीन हाल है वो सी सी टी वी कैमरिया की फिल्म तो तुम मदद लैके चोरों तक पढ़ सकते हो, डकैतों तक पढ़ सकते हो, कोई कोई भी किसी किस्म का वो तो तुम मैं समझना कि तरजीहन ਉਹ ਕੰਮ ਤੁਹਾਨੂੰ ਸਭ ਤੋਂ ਪਹਿਲੇ ਸ਼ਾਇਦ ਸਟਾਰਟ ਕਰਨਾ ਚਾਹੀਦਾ ਸੀ ਸਾਹਿਬ ਦੇ ਮਸ਼ਹੂਰ ਕੈਮਰੇ ਮਾਰਕੀਟ ਦੇ ਜਿੰਨੇ ਵੀ ਰੂਮ ਚਰਾਏ ਨੇ ਉਹਨਾਂ ਵਿੱਚ ਜਿਹੜਾ ਕੈਮਰਾ ਬਣਾ ਰਹੇ ਅਸੀਂ ਨੀਰਾ ਬਾਜ਼ਾਰ ਨਹੀਂ ਅਸੀਂ ਮੇ ਕੋਸ਼ਿਸ਼ ਹੈ ਵੀ ਸਾਡੀ ਪੂਰਾ ਸੇਫ ਸਿਟੀ ਬਣਾਇਆ ਜੀ ਕੀਤਾ ਜਾਏ ਉਹਦੇ ਵਾਸਤੇ ਅਸੀਂ ਲੱਗੇ ਆ ਚੌਕੀ ਇੰਚਾਰਜ ਔਰ ਯਾਤਰ ਸਾਹਿਬ ਨਾਲ ਸਾਡੀ ਜੀ ਜੀ ਮੇਰੇ ਵੀ ਇਸ ਤਰ੍ਹਾਂ ਦਾ ਗੁੱਸਾ ਸੁਣ ਤਾਂ ਤੁਸੀਂ ਉਸ ਮੀਟਿੰਗ ਵਿੱਚ ਸੋ ਉਹਦੇ ਦਫ਼ਤਰ ਵਿੱਚ ਬੈਠੇ ਤਾਂ ਮੈਂ ਵੀ ਉਹਨਾਂ ਕੋਲ ਬੈਠਿਆ ਸੀ ਤੇ ਉਹਨਾਂ ਆਖਿਆ ਕਿ ਬਾਜ਼ਾਰ ਵਾਲਿਆਂ ਨੂੰ ਫੰਡ ਲਾਈਏ ਮੈਂ ਆਖਿਆ ਨਹੀਂ ਅਸੀਂ ਫੰਡ ਜਿਹੜਾ ਨਾ ਅਸੀਂ ਕੋਈ ਜਿਹੜੇ ਚੀਜ਼ ਆ ਨਾ
ਅਸੀਂ ਆਪਣੀ ਜੇਬ ਵਿੱਚੋਂ ਦਿੰਦੇ ਹਾਂ ਤਾਂ ਅਸੀਂ ਉਹਦੇ ਬਾਰੇ ਵਿੱਚ ਵੇਖੋ ਇਹ ਅੱਜ ਬੁਲਾ ਲਈਏ ਕੱਲ੍ਹ ਬੁਲਾ ਲਈਏ ਸ਼ਹਿਰੋਂ ਬੰਦਾ ਬੁਲਾ ਕੇ ਅਸੀਂ ਇਨਸ਼ਾਅੱਲਾ ਤਾਲਾ ਨੇਰਾ ਮੇਨ ਬਾਜ਼ਾਰ ਨੇ ਜਾਂ ਸਾਡਾ ਮਤਲਬ ਸਾਡੇ ਪੂਰੇ ਜਿੰਨੇ ਮੰਗਵਾਲ ਦੇ ਵਸੀਕ ਨੇ ਨਾ ਸਾਰੇ ਸਾਡੇ ਮਤਲਬ ਮੇਨ ਹੀ ਨੇ ਅਸੀਂ ਇਨਸ਼ਾਅੱਲਾ ਤਾਲਾ ਇਹਨੂੰ ਜਿਹੜਾ ਨਾ ਸੇਫ ਸਿਟੀ ਕਰਾਂਗੇ ਮੁਖਤਲਿਫ ਚੌਕਾਂ ਦੇ ਜਿੱਥੇ ਜਿੱਥੇ ਜ਼ਰੂਰਤ ਹੈ ਉਹ ਅਸੀਂ ਇਨਸ਼ਾਅੱਲਾ ਤਾਲਾ ਚੌਕੀ ਇੰਚਾਰਜ ਦੇ ਨਾਲ ਸਾਡੀ ਇਹ ਤੁਸੀਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਸਾਡੀ ਇਹ ਗੱਲਬਾਤ ਚੱਲ ਰਹੀ ਹੈ ਇਨਸ਼ਾਅੱਲਾ ਤਾਲਾ ਬਹੁਤ ਜਲਦ ਜਿਹੜਾ ਨਾ ਇਹ ਜਿਹੜਾ ਕੰਮ ਮੁਕੰਮਲ ਕੀਤਾ ਜਾਏਗਾ ਇਸੇ ਤਰ੍ਹਾਂ ਸਰ ਤੁਸੀਂ ਆਖਿਆ ਸੀ ਕਿ ਮੈਂ ਚੌਂਕਾ ਚੌਰਾਹਾਂ ਦੇ ਵਿੱਚ ਮਾਰਕੀਟਾਂ ਦੇ ਵਿੱਚ ਲਾਈਟਿੰਗ ਦਾ ਵੀ ਇੰਤਜ਼ਾਮ ਕਰਾਂਗਾ ਉਸ ਵਾਲਾ ਵੀ ਜ਼ਰਾ ਹੋਰ ਪਾ ਦਿਓ ਉਹ ਇਨਸ਼ਾਅੱਲਾ ਤਾਲਾ ਮੇਰੀ ਕੋਸ਼ਿਸ਼ ਹੈ ਚੌਧਰੀ ਬਰਾਦਰਾਂ ਅੱਗੇ ਅਪੀਲ ਵੀ ਕਰਨੇ ਆ ਪਏ ਲਿਖ ਕੇ ਵੀ ਖੜਿਆ ਮੇਨ ਚੌਕ ਵਿੱਚ ਮੇਨ ਰੋਡ ਤੇ ਲੱਗੀਆਂ ਨੇ ਲਾਈਟਾਂ ਜਿਹੜੀ ਬਾਜ਼ਾਰ ਦੇ ਵਿੱਚ ਵੀ ਇਨਸ਼ਾਅੱਲਾ ਤਾਲਾ ਮੁਖਤਲਿਫ ਚੌਕਾਂ ਵਿੱਚ ਵੀ ਮਹੱਲਿਆਂ ਵਿੱਚ ਵੀ ਜਿਸ ਟਾਈਮ ਤੁਸੀਂ ਵੇਖਿਆ ਉਹਦੇ ਸ਼ਹਿਰਾਂ ਵਿੱਚ ਸਟਰੀਟ ਲਾਈਟਸ ਜਿਹਨੂੰ ਆਉਂਦੇ ਨੇ ਲੱਗੀ ਹੋਈ ਹੈ ਮੇਰੀ ਇਹ ਕੋਸ਼ਿਸ਼ ਹੈ ਕਿ ਇਨਸ਼ਾਅੱਲਾ ਤਾਲਾ ਮੈਂ ਜਿਹੜੀ ਇਹਨਾਂ ਲਾਈਟਸ ਜਾਂ ਕੈਮਰੇ ਵਾਲਾ ਜਿਹੜਾ ਨਾ ਹੁਣ ਅਗਲੀ ਜਿਹੜੀ ਹੈ ਨਾ ਜਿਹੜੀ ਹੋਰ ਕੁਝ ਦਿਨਾਂ 'ਚ ਮੇਰੀ ਇਨਸ਼ਾਅੱਲਾ ਤਾਲਾ ਕੋਸ਼ਿਸ਼ ਹੈ ਕਿ ਇਹ ਵੀ ਜਿਹੜਾ ਨਾ ਕੰਮ ਪਾਇਆ ਤਕਮੀਲ ਤੱਕ ਪਹੁੰਚੇ ਜਿਹਦੇ ਨਾਲ ਇਸ ਦੇ ਨਾਲ ਹੀ ਅਸੀਂ ਤੁਹਾਡੇ ਕੋਲ ਹੁਣ ਦੇ ਪ੍ਰੋਗਰਾਮ ਤੋਂ ਇਜਾਜ਼ਤ ਚਾਹਾਂਗੇ ਮੈਂ ਸ਼ੁਕਰੀਆ ਅਦਾ ਕਰਨਾ ਦੁਬਾਰਾ ਕਿ ਚੌਧਰੀ ਨਵੀਦ ਅਜਮਨ ਤਾਜਰਾਂ ਜੀ ਨੇ ਇਹਨਾਂ ਆਪਣਾ ਖੁਸ਼ੀ ਟਾਈਮ ਕੱਢ ਕੇ ਸਾਨੂੰ ਇੰਟਰਵਿਊ ਵਾਸਤੇ ਟਾਈਮ ਦਿੱਤਾ ਮੈਂ ਸਰ ਦੇਰਬਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਤਜ਼ੀਆ ਕਾਰ ਨੇ ਮੇਰੇ ਨਾਲ ਮੌਜੂਦ ਨੇ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਇਹ ਵੀ ਆਪਣੇ ਕੀਮਤੀ ਵਕਤ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਅਤੇ ਇਸ ਦੇ ਨਾਲ ਮੈਂ ਤੁਹਾਡੇ ਕੋਲ ਇਜਾਜ਼ਤ ਚਾਹਾਂਗਾ ਕਿ ਮੈਂ ਇੱਕ ਆਖਰ ਤੇ ਇੱਕ ਗੱਲ ਕਰਨਾ ਚਾਹੁੰਦਾ ਕਿ ਕਮ ਅਜ਼ ਕਮ ਕੋਈ ਵੀ ਸਾਫੀ ਜਿਹੜਾ ਸਾਰੇ ਸਾਫੀ ਸਾਡੇ ਭਾਈ ਨੇ ਜੇ ਉਹ ਵੇਖਣ ਦਾ ਕੰਮ ਜਿੱਥੇ ਕੋਈ ਅੱਛਾ ਹੁੰਦਾ ਤਨਕੀਦ ਕਰਨ ਉਹਨਾਂ ਦਾ ਹੱਕ ਬਣਦਾ ਪਰ ਨਹੀਂ ਜਿੱਥੇ ਕੰਮ ਕੋਈ ਵੀ ਕਰੇ ਨਹੀਂ ਕਿ ਮੈਂ ਕਰਾਂ ਕੋਈ ਵੀ ਨੁਮਾਇੰਦਾ ਕਿਸੇ ਵੀ ਜਮਾਤ ਦਾ ਕਰੇ ਜਿਹੜਾ ਕੰਮ ਉਸ ਕੰਮ ਦੀ ਤਾਰੀਫ ਵੀ ਕਰੋ ਆਖੋ ਕਿ ਆ ਫਲਾਣਾ ਫਲਾਣੀ ਜਗ੍ਹਾ ਤਾਂ ਉਸ ਬੰਦੇ ਦਾ ਨਾ ਲਓ ਪਿੱਛੇ ਚੌਧਰੀ ਬਰਾਦਰਾਂ ਨੇ ਉਹਨਾਂ ਦੀ ਤਾਰੀਫ ਕਰੋ ਕਿ ਚੌਧਰੀ ਬਰਾਦਰਾਂ ਦਾ ਜਿਹੜਾ ਫੰਡ ਠੀਕ ਜਗ੍ਹਾ 'ਤੇ ਲੱਗਿਆ ਇਹ ਠੀਕ ਕੰਮ ਹੋ ਰਿਹਾ ਬਜਾਏ ਕਿ ਅਲਾ ਲਾ ਲਾ ਕਰਕੇ ਨਾ ਕਿ ਵੀ ਇਹ ਗਲੀ 'ਚ ਪਾਣੀ ਖਲੋ ਗਿਆ ਜੀ ਫਲਾਂ ਹੋ ਗਿਆ ਟਮਕਾਨ ਹੋ ਗਿਆ ਮੈਂ ਕਹਾਂਗਾ ਕਿ ਤਨਕੀਦ ਜ਼ਰੂਰ ਕਰੋ ਉਹਨਾਂ ਦੀ ਤਾਰੀਫ ਵੀ ਕਰੋ ਇਨਸ਼ਾਅੱਲਾ ਨੈਕਸਟ ਪ੍ਰੋਗਰਾਮ ਦੇ ਵਿੱਚ ਜਿਹੜਾ ਇਸ ਬਾਰੇ ਦੀ ਲੰਬੀ ਗੁਫ਼ਤਗੂ ਜਿਹੜਾ ਦੁਬਾਰਾ ਹੋਵੇਗੀ ਇਸ ਦੇ ਨਾਲ ਮੈਂ ਤੁਹਾਡੇ ਕੋਲ ਜ਼ਿਆਦਾ ਚਾਹਾਂ ਸਾਡੇ ਯੂਟਿਊਬ ਚੈਨਲ 'ਤੇ ਦੁਬਾਰਾ ਕਹਾਂਗੇ ਸਬਸਕ੍ਰਾਈਬ ਕਰੋ ਲਾਈਕ ਕਰੋ ਕਮੈਂਟ ਕਰੋ ਤਾਂ ਕਿ ਸਾਡੀਆਂ ਜਿੰਨੀਆਂ ਵੀ ਨਹੀਂ ਆਉਣ ਵਾਲੀਆਂ ਵੀਡੀਓ ਦੁਆਰਾ ਤੱਕ ਉਹਨਾਂ ਦੀ ਰਸਾਈ ਹੋ ਸਕੇ ਅਸਲਾਮੁਅਲੈਕੁਮ ਵਰਹਮਤੁਲਾਹੀ ਵਬਰਕਾਤੁਹ